जिन्हें भी इत्थे हॉल दे विच रिश्तेदार आए ने, दोस्त मित्र आए ने, सारयां नूं मेरे वल्लों जी आयां नूं प्यार भरी सति श्री अकाल, सतनाम, नमस्कार। अज तुहानूं पता ही है कि सैम ते रीत दी हैगी एनिवर्सरी, ते उन्हां लई मैं एक छोटा जिहा गिफ्ट सोचिया सी। गिफ्ट एक सी कि अज तक जो मैं उन्हां नूं गल्लां कह नहीं पाया, जो उन्हां नूं मैं दस नहीं पाया, सैम रीत प्लस सारी फैमिली बारे, जो जो नरूला फैमिली आ, जिन्हें मैंबरस आ, उन्हां बारे थोड़ा थोड़ा तुहानूं दसण दी कोशिश करूँगा। शुरुआत करदे आपां सतगुरु तों, जिन्हां ने मैनूं इन्नी वधिया फैमिली दित्ती, इन्ने वधिया माँ प्यो दित्ते, ते जिन्हां दी सिक्ख्या ते चल के असीं सारी फैमिली इकट्ठी रह रहे हां, उन्हां दा बहुत बहुत थैंक्स। सब तो पहला वारी आऊगी हुण सैम दी, क्योंकि रीत तां बाद च आई उहदी जिंदगी दे विच, ते मैनूं इन्ना प्यार करदा। बांह दे टैटू भी इहने मेरा ही लवाया, जिहदे नाल बहुत प्यार हुंदा बंदा उहदा ही टैटू गदवांदा। मैं इत्थे बिंदू दा लिखवाया गया क्योंकि उहदे नाल मेरा बहुत प्यार आ। मेरा पापा नाल भी प्यार हैगा, बिंदू नाल भी, सारी फैमिली नाल ही मेरा प्यार आ। सारे डरदे भी आ, पता नहीं जिवें होऊगा हुन्ना, है ना, सारे डरदे भी आ मेरे तो, बट प्यार भी करदे आ। कुछ गल्लां इदां हुंदियां प्यो बच्चियां दे मूँह ते नहीं कह सकदा, जिवें मैं नहीं कह सकदा कि मेरा नेचर ये आ कि मैं इहदी तारीफ मूँह ते नहीं कर सकदा। गालां गुलां मैं मूँह ते बाबा कढ लैंदा वा, तारीफ मैं इहनां दे मूँह ते नहीं कर सकदा, बट अज मैं करूँगा। सैम दी आपां शुरुआत करदे आ स्कूल टाइम तो। स्कूल लाइफ इहदी इदां लंघी, भंगड़े विच, डांस विच, मैडम नाल मैं बैसना जाके, मैडम भी इहनूं पढ़ाओ भाई, मैं इहनूं कुछ बनाउणा चाहुंदा। DAV स्कूल सी, मैडम कहिंदे सी नहीं इहनूं जो इह करदा करन दो, जे भंगड़ा करदा हो सकदा इहदा कैरियर भंगड़े विच ही होवे। उत्थों हटाया मैं, सनमती लगाता कि चलो सनमती स्कूल दे विच कुछ चेंज आऊगा, कुछ पढ़ूगा, पंजाब बोर्ड आ, चलो उत्थे ध्यान दूगा। उत्थे भी मैडम कहिंदे कपिल इहनूं करन दो जो करदा, उत्थे भी भंगड़ा गेम्स। चलो परमेश्वर ने लिखिया ही इह सी, टिकटॉक च इन्ना मशहूर होया जी, हौली हौली रीत नाल इहदी टिकटॉक थ्रू ही इहदी गलबात होई, ते रीत इहदी जिंदगी दे विच आ गई, ते रीत नाल जो भी, चलो तुहानूं पता ही है लव स्टोरी इहनां दी, उह च देख लियो, इहनां दी एक लाइफ ते बन रही आ, वैब सीरीज़ आ रही है इहनां दी, उह च तुसीं देख लियो सारी। ते रीत ध्यान नाल इन्ना क चेंज होया, इहदी लाइफ ही चेंज हो गई। दोनों ने रल के अज बड़े वड्डे मुकाम ते आ, चलो मेरे हिसाब नाल पूरा इंडिया ही जानदा, नहीं पंजाब विच तां हर किते जिथे भी असीं खड़दे आ हर कोई इन्हां नूं जानदा। इन्हां दी वजह नाल साडी भी चलो एक पहचान बन गई। कई लोग इहनूं गलत भी मनदे आ भी इह नचारां वाला काम आ, फलाना टमकाना, बट एड्डी भीड़ दे विच्चों अपनी अलग पहचान बनाना। उस तों बाद रील्स चल पईआं अपना इंस्टाग्राम ते, रील्स चल पईआं क्योंकि टिकटॉक तो ही ये शुरू होया लोगों का भी। खुशी पंजाबन ते विवेक चौधरी नूं मैं स्पैशली थैंक्स कहना चाहना, जिन्हां ने बहुत पंजाबियों नूं रोटी पाया। बहुत लोग की इस काम तो रोटी पे ने, इदां ही सैम रीत टिकटॉक तो मशहूर होए, ये भी रोटी पे, इन्हां ने भी वधिया अपना काम चला लिया। आ गई गल फिर उही सैम रीत ते, जदों सैम ते रीत दा घरे पता लग्गिया ਤਾਂ ਸੈਮ ਦੇ ਬਹੁਤ ਜ਼ਿਆਦਾ ਕੁੱਟ ਪਈ। ਮੈਂ ਹੱਥ ਨਹੀਂ ਲਾਇਆ ਬਿਲਕੁਲ ਵੀ ਉਹਦੇ ਮਾਮਾ ਜੀ ਤੋਂ, ਪਰ ਇੰਨੀ ਕੁੱਟ ਖਾਣ ਦੇ ਬਾਵਜੂਦ ਵੀ ਇਹਦੇ ਇੱਕ ਹੀ ਮੂੰਹ 'ਤੇ ਲਫਜ਼ ਸੀ ਕਿ ਮੈਂ ਰੀਤ ਨਾਲ ਵਿਆਹ ਕਰਾਉਣਾ। ਅਤੇ ਫਿਰ ਮੇਰਾ ਵੀ ਮਨ ਇੱਦਾਂ ਦਾ ਹੀ ਆ ਕਿ ਬੱਚਿਆਂ ਨੂੰ ਆਪਣੀ ਲਾਈਫ ਜੀਣ ਦਿਉ। ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਜੱਟਾਂ ਦੀ ਕੁੜੀ ਆ, ਆਪਾਂ ਹਿੰਦੂ ਲਾਲੇ, ਇੱਕ ਉਹਦੇ ਪਾਪਾ ਪੂਰੇ ਐਂ ਕੱਦ ਕਾਠ ਵਾਲੇ, ਮੈਨੂੰ ਤਾਂ ਡਰ ਲੱਗੇ ਵੀ ਇਹ ਕੀ ਹੋ ਗਿਆ। ਬਟ ਜਿੰਨਾ ਉਹਨਾਂ ਦਾ ਕੱਦ ਕਾਠ ਆ, ਉਦੋਂ ਵੱਡਾ ਰੀਤ ਦੇ ਪਾਪਾ ਦਾ ਦਿਲ ਆ। ਅਸੀਂ ਦੋਨਾਂ ਨੇ ਫੋਨ 'ਤੇ ਗੱਲ ਕੀਤੀ, ਇੱਕ ਦੂਜੇ ਨੂੰ ਸਮਝ ਕੇ ਚਲੋ ਇਹਨਾਂ ਦਾ ਵਿਆਹ ਹੋ ਗਿਆ। ਮੇਰਾ ਮਨ ਇਹੀ ਕਹਿੰਦਾ ਕਿ ਬੱਚੇ ਆਪਣੀ ਲਾਈਫ ਜੀਣ, ਕਿਸੇ ਨੂੰ ਵੀ, ਕੋਈ ਵੀ ਬੱਚੇ ਨੂੰ, ਚਾਹੇ ਉਹ ਕੁੜੀ ਆ ਅਤੇ ਮੁੰਡਾ, ਵੀ ਉਹਨਾਂ 'ਤੇ ਬੰਦਿਸ਼ਾਂ ਨਹੀਂ ਲਾਉਣੀਆਂ ਚਾਹੀਦੀਆਂ। ਸਹੀ ਗੱਲਾਂ 'ਤੇ ਬੰਦਿਸ਼ਾਂ ਲਾਓ, ਨਸ਼ਾ ਨਾ ਕਰੇ, ਚੋਰੀਆਂ ਨਾ ਕਰੇ। ਬਟ ਆਪਾਂ ਉਹਨਾਂ ਨੂੰ ਜਨਮ ਦਿੱਤਾ, ਆਪਾਂ ਉਹਨਾਂ ਦੇ ਜਨਮ ਦੇਣ ਵਾਲੇ ਤਾਂ ਹੈਗੇ ਹਾਂ, ਬਟ ਆਪਾਂ ਉਹਨਾਂ ਦੇ ਮਾਲਕ ਨਹੀਂ, ਆਪਾਂ ਉਹਨਾਂ ਦੀ ਸੋਚ ਦੇ ਮਾਲਕ ਨਹੀਂ। ਬੱਚਿਆਂ ਦੀ ਸੋਚ ਜਿੱਥੇ ਹੈਗੀ ਆ, ਬੱਚਿਆਂ ਦਾ ਜਿੱਥੇ ਮਨ ਆ, ਬੱਚਿਆਂ ਨੂੰ ਉੱਥੇ ਆਪਾਂ ਕਿਉਂ ਨਹੀਂ ਵਿਆਹੁੰਦੇ?
मैं कोशिश की उहदे पापा नूं मनाया, उहदे पापा मन गए ते अज उहदे पापा भी पूरे खुश आ कि नरूला फैमिली च मेरी धी गई आ ते असीं भी खुश हाँ कि साडे कोले कोई वधिया बच्ची आई आ घर दे विच जिहने पूरी फैमिली जोड़ के रखी हुई है। क्योंकि शुरू तो कट्ठे रह रहे हैं, काफ़ी टाइम तो कट्ठे रह रहे हैं असी, बट इन्हें आके भी जोड़न वाला ही काम किया, सारे फिर असी कट्ठे हाँ। बार बार मैं मापियां नूं यही समझाना हूँ कि बच्चियां नूं अपनी जिंदगी जीन दो, जो वो करते उन्हां नूं करन दो। इदां नहीं कि सारे ही टिकटॉक बनाने लग जाओ या सारे जिथे जिहदा जी करदा, यानी कि बच्चियां नूं उड़ान मारन दो, उन्हां नूं उड़ारी मारन दो, उन्हां नूं लाइफ जो उन्हां दे सुपने आ पूरे करन दो। तुसी जिन्ने जोगे हैगे उन्हां दा साथ तां दो, मापियां नूं सारियां नूं एक बेनती हाथ जोड़ के उन्हां दा साथ दो जिन्ने भी इत्थे बैठे हो। तुसी हुण रीत आ गई फैमिली च, साडी फैमिली च खुशियां आ गईयां। खुशियां किवें आईयां कि बहुत साफ दिल दी मूँह ते गल कहण वाली, जे गुस्सा तां मूँह ते ही कह देना उन्हें भी आह चीज़ मैनूं ठीक नहीं लगती, चुलबली जी हर किसी की गल समझण वाली, हर किसी नूं समझण वाली, हर किसी का ख्याल रखण वाली। रखड़ी ते किनू की गिफ्ट देना की देना, समरीद नूं तो कुछ भी नहीं पता, उन्हें आके सारा कुछ संभालिया ए टू जैड सब रीत की वजह नाल। असी सारे इकट्ठे हर एक नाल प्यार आ, राजू पापा नाल, पूजा मम्मा नाल, मेघा नाल, दीशू नाल, बच्चियां नाल ते समरीद नाल तां पुछो ही ना। असी दुखियां एवें इन्ना प्यार भी कोई कुड़ी किसी मुंडे नूं करे ना, इन्ना करदी आ कि 5 मिनट लई जे वह बाहर गेड़ा कटन जाता दोस्तां च तां क्यों गया, फिर उन्हूं 50 मिनट नूं मनाउण नूं लगदे आ, मसा मनदी आ, बहुत ज़्यादा प्यार करदे एक दूजे नाल, बहुत ज़्यादा। मैं सोचता ही कि मैं ही बिंदू नाल प्यार करदा, भी कोई होर एक दूजे नूं इन्ना नहीं कर सकता। बट सैम ते रीत दा प्यार मेरे ख्याल एक मिसाल आ साडे घर दे विच, 2 मिनट भी नहीं एक दूजे बिना रह सकते, 2 मिनट भी। जिवें रीत केयरिंग आ सारिआं लई, सारिआं ध्यान रखदी आ, सैम भी सेम उस तरह ही है, सैम भी सेम उस तरह ही है, वह भी हर एक का ध्यान रखता, हर एक नूं प्यार करता, बच्चियां नूं, मैनू, बिंदू नूं, हर किसी का ध्यान रखता। एड्डी छोटी उम्र के विच ही वह बहुत वड्डा हो गया, बड़ी छोटी उम्र च ही बहुत वड्डा हो गया मेरा बच्चा। तो मैं सोचता हुंदा सी इह लुधियाने गड्डी किवें चलाया करूगा, इहनूं रस्तियां दा किवें पता लगेगा, पर पता ही नहीं लग्या कि मेरे बिना सिंगापुर भी जा सकता, मेरे बिना मालदीप भी जा सकता, मेरे बिना हर किते घूम सकता है। बट एक किद्दां संभव होया, सिर्फ रीत दी वजह नाल। रीत ने पूरा एन वधिया एन पूरा तकले वर्गा सिद्धा कीता विया, पूरा सैट रख्या विया इहनूं। ते बाकी हुण रीत सैम तो बाद बारी आऊगी बिंदू दी, मेरी लाइफ विच बिंदू दी की जगह वा उहदे बारे तुहानूं दसदा। किवें समझावां तुहानूं, प्यार बयान करना औखा हुंदा, बट इत्थों समझ जाओगे जिन्ने भी बंदे बैठे आ उहनां नूं जिहड़ी सब तो वधिया चीज़ लगती है, जिहदे बारे उह सब तो वध सोचदे आ। मैं बिंदू बारे उहनां तों 20 गुणा वध सोचदा। मन लो तुसीं अपनी मम्मी नूं जिन्ना प्यार करदे हो कोई भी इत्थे, जां अपनी वाइफ नूं, मैं उह तों 20 गुणा वध करदा बिंदू नूं। यानी जिवें भुखे नूं रोटी, प्यासे नूं पानी, ते किवें समझावां हुण, बयान करना औखा। कोई कहिंदे होणगे ना नौकर बीवी का जां फलाना ढमकाना मैं कम कुम करदा ना, बट मैनूं वधिया लगदा उहदा साथ देना, हर गल ते उहदा साथ देना, उहदे नाल खड़ना। हुण लफ्ज़ां विच नहीं दस सकदा कि किन्ना प्यार। जिवें अमली नूं कहिंदे आ उह फीम प्यारी हुंदी आ, ਆਪਾਂ ਨੂੰ ਉਵੇਂ ਬਿੰਦੂ ਪਿਆਰੀ ਆ। ਜਿੰਨਾ ਕਹਿ ਲਓ ਓਨਾ ਘੱਟ, ਕਿਉਂਕਿ ਮੇਰੇ ਖਿਆਲ ਅੱਜ ਤੱਕ ਅਸੀਂ 2-3 ਵਾਰੀ ਅਲੱਗ ਰਹੇ ਹਾਂ 21-22 ਸਾਲਾਂ 'ਚ। ਇੱਕ ਤਾਂ ਉਹ ਪੰਜਾਬ ਮੈਡੀਕਲ ਵਾਲਾ ਦੀਪੂ ਮੇਰਾ ਫਰੈਂਡ, ਉਹਦੇ ਨਾਲ ਮੈਂ ਉਹ ਮੇਰੀ ਦੂਜੀ ਘਰ ਵਾਲੀ ਹੋਈ ਆ, ਯਾਨੀ ਕਿ ਜਾਂ ਮੈਂ ਉਹਦੀ ਦੂਜੀ ਘਰ ਵਾਲੀ ਹਾਂ ਜਾਂ ਉਹ ਮੇਰੀ, ਕਿ ਦੋਨਾਂ ਦਾ ਇੰਨਾ ਜ਼ਿਆਦਾ ਪਿਆਰ ਆ ਸਾਡਾ, ਮੇਰਾ ਅਤੇ ਪੰਜਾਬ ਮੈਡੀਕਲ ਵਾਲੇ ਦਾ। ਉਹ ਮੈਨੂੰ ਦੂਰ ਕੀਤਾ ਉਹਨੇ ਇੱਕ ਵਾਰੀ, ਕਿ ਮੈਂ ਉਹਦੇ ਨਾਲ ਘੁੰਮਣ ਚਲਾ ਗਿਆ ਸੀ ਕਿਤੇ 5-4 ਦਿਨਾਂ ਲਈ, ਉਦੋਂ ਅਸੀਂ ਦੂਰ ਰਹੇ ਹਾਂ। ਇੱਕ ਵਾਰੀ ਮੈਂ ਆਸਟ੍ਰੇਲੀਆ ਗਿਆ ਉਦੋਂ ਦੂਰ ਰਹੇ ਹਾਂ, ਨਹੀਂ ਅਸੀਂ ਕਦੀ ਵੀ ਬਿੰਦੂ ਮੋਗੇ ਇਕੱਲੀ ਰਹਿਣ ਨਹੀਂ ਗਈ।
ਹੁਣ ਤੱਕ ਮੇਰੇ ਨਾਲ ਹੀ ਗਈ ਆ। ਉਹਦੇ ਭਰਾ ਦਾ ਵਿਆਹ ਸੀ, ਉਦੋਂ ਵੀ ਅਸੀਂ ਇਕੱਠੇ ਗਏ ਹਾਂ, ਇਕੱਠੇ ਆ ਗਏ ਹਾਂ। ਉਹਦੀ ਭੈਣ ਦਾ ਵਿਆਹ ਸੀ, ਇਕੱਠੇ ਗਏ ਹਾਂ, ਇਕੱਠੇ ਆ ਗਏ ਹਾਂ। ਜਿਵੇਂ ਤੁਸੀਂ ਸੁਣਿਆ ਤਾਂ ਉਹ ਦੋ ਜਿਸਮ ਇੱਕ ਜਾਨ, ਬਟ ਅਸੀਂ ਉਵੇਂ ਹੀ ਹਾਂ। ਮੇਰੇ 'ਤੇ ਕੋਈ ਮਾੜਾ ਟਾਈਮ ਆਇਆ ਉਦੋਂ ਵੀ ਨਾਲ ਖੜੀ ਆ, ਚੰਗੇ ਟਾਈਮ ਤਾਂ ਨਾਲ ਖੜਨਾ ਹੀ ਖੜਨਾ। ਹਰ ਟਾਈਮ ਉਹਨੇ ਮੇਰਾ ਸਾਥ ਦਿੱਤਾ। ਇੱਦਾਂ ਨਹੀਂ ਇਕੱਲਾ ਬਿੰਦੂ ਨੂੰ ਹੀ ਪਿਆਰ ਕਰਦਾ, ਪਿਆਰ ਪੂਰੀ ਫੈਮਲੀ ਨੂੰ ਕਰਦਾ। ਇੱਕ ਦੋ ਗਰਲਫ੍ਰੈਂਡ ਵੀ ਹੈਗੀਆਂ ਮੇਰੀਆਂ, ਉਹਨਾਂ ਨੂੰ ਵੀ ਕਰਦਾ। ਉਵੇਂ ਦੀਆਂ ਨਹੀਂ ਹੈਗੀਆਂ, ਜਿਹੜਾ ਲੈਵਲ ਬਿੰਦੂ ਦਾ ਵਾ ਉਹ ਲੈਵਲ ਦਾ ਨਹੀਂ ਹੋਊਗਾ ਕਿਸੇ ਨਾਲ। ਫੈਮਲੀ ਨਾਲ ਹੈਗਾ ਜਿੰਨਾ ਬਿੰਦੂ ਨਾਲ, ਉਹਨਾਂ ਫੈਮਲੀ ਨਾਲ ਵੀ ਹੈਗਾ। ਬਟ ਕੋਈ ਇੱਕ ਜਗ੍ਹਾ ਹੁੰਦੀ ਆ ਕਿਸੇ ਦੀ, ਯਾਨੀ ਕਿ ਬਿੰਦੂ ਦੀ ਜਗ੍ਹਾ ਬਹੁਤ ਉੱਤੇ ਆ, ਬਹੁਤ ਉੱਤੇ। ਕਿ ਜੇ ਕੋਈ ਲੈ ਕੇ ਜਾਣਾ ਚਾਹਵੇ ਮੇਰੀ ਜ਼ਿੰਦਗੀ 'ਚੋਂ, ਮੈਂ ਖਿੱਚ ਲਿਆਊਂਗਾ। ਜੇ ਇੱਕ ਪਾਸੇ ਅਰਬਾਂ ਖਰਬਾਂ ਰੁਪਈਆ ਰੱਖ ਦਿਉ ਮੇਰੇ, ਇੱਕ ਪਾਸੇ ਬਿੰਦੂ ਰੱਖ ਦਿਉ, ਤਾਂ ਮੈਂ ਬਿੰਦੂ ਵੱਲ ਜਾਊਂਗਾ। ਸਾਰੀ ਦੁਨੀਆ ਦੇ ਸਾਰੇ ਸੁੱਖ ਛੱਡ ਕੇ ਮੈਨੂੰ ਇੱਕ ਬਿੰਦੂ ਚਾਹੀਦੀ ਆ। ਅਤੇ ਕੋਸ਼ਿਸ਼ ਹੋਊਗੀ ਅੰਤ ਟਾਈਮ ਮੈਂ ਸੈਲਫਿਸ਼ ਨਾ ਹੋਵਾਂ। ਕਿ ਜਾਵਾਂਗੇ ਸ਼ਾਇਦ ਅਸੀਂ ਇਕੱਠੇ ਹੀ ਜਾਵਾਂਗੇ। ਹੋ ਸਕਦਾ ਕਿ ਜੇ ਪਹਿਲਾਂ ਜਾਣ ਦੀ ਵਾਰੀ ਆਈ ਤਾਂ ਪਤਾ ਲੱਗਦਾ ਹੋਇਆ ਵੀ ਤੁਸੀਂ ਜਾਣਾ, ਤਾਂ ਮੈਂ ਇਹਨੂੰ ਨਹੀਂ ਭੇਜੂੰਗਾ, ਮੈਂ ਖੁਦ ਜਾਊਂਗਾ। ਹੋ ਸਕਦਾ ਮੇਰੇ ਜਾਣ ਨਾਲ ਬਾਅਦ 'ਚ ਦੁਖੀ ਹੋਵੇ, ਜਾਂ ਕੋਸ਼ਿਸ਼ ਆ ਦੋਨੇ ਨਾਲ ਹੀ ਜਾਈਏ। ਅਤੇ ਪਰ ਮੌਤ ਦਾ ਕੋਈ ਪਤਾ ਨਹੀਂ ਕਿਹਨੂੰ ਪਹਿਲਾਂ ਲੈ ਜਾਣਾ, ਮੈਨੂੰ ਜਾਂ ਉਹਨੂੰ, ਕੋਈ ਪਤਾ ਨਹੀਂ। ਰੱਬ ਦੋਨਾਂ ਨੂੰ ਹਿੰਮਤ ਦੇਵੇ। ਵੈਸੇ ਮੇਰੇ ਵਿੱਚ ਤਾਂ ਇੰਨੀ ਹੈ ਨਹੀਂ, ਨਾ ਹੀ ਮੈਂ ਤੋਂ ਸਹਾਰਿਆ ਜਾਣਾ ਵੀ ਜਿੰਦਾ ਲਾਸ਼ ਜੀ ਬਣ ਕੇ ਰਹਿ ਜੂੰਗਾ ਜੇ ਚਲੀ ਗਈ ਤਾਂ। ਬਾਕੀ ਮੇਰੀ ਫੈਮਲੀ ਨੂੰ ਤਾਂ ਪਤਾ ਹੀ ਆ ਵੀ ਮੇਰਾ ਉਹਦੇ ਨਾਲ ਕਿੰਨਾ ਪਿਆਰ ਆ। ਮੇਰੇ ਫਰੈਂਡਸ ਨੂੰ ਪਤਾ, ਜਿਹੜੇ ਮੇਰੇ ਨਾਲ ਰਹਿੰਦੇ ਆ ਸਾਰਿਆਂ ਨੂੰ ਪਤਾ। ਅੱਜ ਉਹਦੇ ਲਈ ਵੀ ਮੈਂ ਸਾਰਾ ਕੁਛ ਬੋਲਤਾ, ਅੱਜ ਤੱਕ ਉਹਨੂੰ ਕਦੀ ਬੋਲਿਆ ਨਹੀਂ ਸੀ, ਮੈਂ ਉਹਨੂੰ ਦੱਸਿਆ ਨਹੀਂ ਸੀ ਕਿ ਇੰਨਾ ਕਰਦਾ, ਅੱਜ ਦੱਸਤਾ ਉਹਨੂੰ। ਹੁਣ ਵਾਰੀ ਆਉਂਦੀ ਆਪਣੀ ਸਿਮਰਨ ਦੀ। ਸਿਮਰਨ ਭੋਲੀ ਜੀ, ਪਿਆਰੀ ਜੀ, ਸੋਹਣੀ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕਦੀ ਵੀ ਤੰਗ ਨਾ ਕਰਨ ਵਾਲਾ ਬੱਚਾ। ਕਿ ਛੋਟੇ ਹੁੰਦੇ ਵੀ ਆਰਾਮ ਨਾਲ ਪਈ ਰਹਿੰਦੀ ਸੀ, ਵੀ ਕਦੀ ਇਹਨੇ ਤੰਗ ਕੀਤਾ ਹੀ ਨਹੀਂ ਜ਼ਿੰਦਗੀ 'ਚ, ਕਦੀ ਇਹਨੇ ਸਾਨੂੰ ਤੰਗ ਨਹੀਂ ਕੀਤਾ ਸ਼ੁਰੂ ਤੋਂ ਹੁਣ ਤੱਕ। ਮੇਰੇ ਨਾਲ ਐਜ਼ ਏ ਫਰੈਂਡ, ਮੇਰੇ ਦੋਸਤਾਂ ਵਾਂਗੂ ਰਹਿੰਦੀ ਆ। ਅਸੀਂ ਨਿੱਕੀ ਨਿੱਕੀ ਗੱਲ ਕਰਦੇ ਹਾਂ, ਛੋਟੀ ਛੋਟੀ, ਹਰ ਇੱਕ ਨਾਲ ਉਹਦੀ ਬਣਦੀ ਆ, ਕਿਉਂਕਿ ਉਹ ਬੋਲਦੀ ਬਹੁਤ ਘੱਟ ਆ। ਨਾ ਹੀ ਉਹ ਕਦੀ ਦੱਸ ਪਾਉਂਦੀ ਆ ਉਹਨੂੰ ਕੀ ਚਾਹੀਦਾ, ਨਾ ਹੀ ਕੋਈ ਉਹਦੀਆਂ ਵੱਡੀਆਂ ਫਰਮਾਇਸ਼ਾਂ ਹੁੰਦੀਆਂ, ਛੋਟੀਆਂ ਛੋਟੀਆਂ ਹੁੰਦੀਆਂ, ਜਾਂ ਉਹਨੂੰ ਪਤਾ ਹੀ ਨਹੀਂ ਮੰਗਣਾ ਕੀ ਆ। ਮੰਗ ਲੂ ਤਾਂ ਫਿਰ ਉਹ ਬਹੁਤ ਵੱਡੀ ਹੋਈ ਚੀਜ਼ ਮੰਗ ਲੂ, ਅਤੇ ਨਾ ਮੰਗੇ ਤਾਂ ਕੁਛ ਵੀ ਨਾ ਮੰਗੇ। ਅਤੇ ਜੋ ਵੀ ਉਹਨੇ ਮੰਗਿਆ ਉਹਨੂੰ ਦਿੱਤਾ। ਹੁਣ ਵੀ ਜੋ ਉਹਦਾ ਲਾਈਫ ਦਾ ਸਭ ਤੋਂ ਵੱਡਾ ਗਿਫਟ ਸੀ ਉਹਨੂੰ ਦੇ ਚੁੱਕਿਆ ਮੈਂ, ਜੋ ਉਹਨੇ ਮੰਗਿਆ। ਬਹੁਤ ਹੀ ਇਨੋਸੈਂਟ ਜੀ, ਜਿੱਦਾਂ ਇਹਦੀ ਬੂਆ ਵਾ ਸ਼ੀਨੂ, ਉਹ ਵੀ ਸੇਮ ਇੱਦਾਂ ਹੀ ਆ। ਇਹਦੀ ਬੂਆ ਨੇ, ਬੂਆ ਵੀ ਵਿੱਚ ਹੀ, ਆਪਾਂ ਸ਼ੀਨੂ ਅਤੇ ਸਿੰਮੂ ਦੋਨਾਂ ਦਾ ਇਕੱਠਾ ਹੀ ਦੱਸ ਦਿੰਦਾ, ਉਹ ਵੀ ਸੇਮ ਇਹਦੀ ਕਾਪੀ ਹੋਈ ਆ। ਕਦੀ ਮੰਗਦੀ ਹੀ ਨਹੀਂ ਕੋਈ ਸ਼ੀਨੂ ਵੀ, ਨਾ ਸ਼ੀਨੂ ਨਾ ਸਿੰਮੂ। ਅਤੇ ਸਿੰਮੂ ਨੂੰ ਮੈਂ ਬਹੁਤ ਵਾਰੀ ਸ਼ੀਨੂ ਕਹਿ ਕੇ ਬੁਲਾ ਚੁੱਕਿਆ। ਮੈਂ ਇਹਨੂੰ ਕਈ ਵਾਰੀ ਜਦੋਂ ਸ਼ੀਨੂ ਆਈ ਹੋਊ ਮੇਰੇ ਮੂੰਹ 'ਤੇ ਉਹੀ ਚੜਿਆ ਹੁੰਦਾ ਸ਼ੀਨੂ, ਮੈਂ ਸਿੰਮੂ ਨੂੰ ਸ਼ੀਨੂ ਕਹਿ ਕੇ ਬੁਲਾਈ ਜਾਊਂਗਾ। ਦੋਨੇ ਜਾਣੀਆਂ ਬਹੁਤ ਪਿਆਰੀਆਂ, ਇੱਕੋ ਜਿੱਕੀਆਂ, ਨਾ ਕਦੀ ਕੁਛ ਮੰਗਦੀਆਂ ਨਾ ਕਹਿੰਦੀਆਂ, ਸਭ ਕੁਛ ਚੁੱਪ ਚਾਪ ਸਹਿੰਦੀਆਂ, ਸਿੰਮੂ ਅਤੇ ਸ਼ੀਨੂ। ਹੁਣ ਵਾਰੀ ਆਉਂਦੀ ਹੈ ਜੀ ਮੇਰੇ ਪਾਪਾ ਦੀ, ਸ਼੍ਰੀ ਸੁਰਿੰਦਰ ਨਰੂਲਾ ਜੀ, ਤੁਸੀਂ ਉਹਨਾਂ ਨੂੰ ਰੱਬ ਵੀ ਕਹਿ ਸਕਦੇ ਹੋ। ਕੋਈ ਇੰਨਾ ਵਧੀਆ ਕਿਵੇਂ ਹੋ ਸਕਦਾ ਯਾਰ, ਇੰਨਾ ਵਧੀਆ ਇਨਸਾਨ, ਇੰਨੇ ਵਧੀਆ, ਹਰ ਕਿਸੇ ਦਾ ਧਿਆਨ ਰੱਖਣ ਵਾਲੇ। ਜੇ ਅਸੀਂ 17-18 ਜੀ ਇੱਕ ਛੱਤ ਥੱਲੇ ਰਹਿ ਸਕਦੇ ਹਾਂ ਤਾਂ ਇਹਨਾਂ ਦੀ ਵਜ੍ਹਾ ਨਾਲ, ਮੇਰੇ ਪਾਪਾ ਦੀ ਵਜ੍ਹਾ ਨਾਲ। ਜਿੰਨੇ ਵੀ ਰਿਲੇਟਿਵਸ ਆ, ਜਿੰਨੇ ਪਾਪਾ ਦੇ ਫਰੈਂਡ ਸਰਕਲ ਦੇ ਆ, ਜਿੰਨੇ ਵੀ ਸਾਡੇ ਰਿਸ਼ਤੇਦਾਰ ਦੋਸਤ, ਹਰ ਕਿਸੇ ਨੂੰ ਪਤਾ ਕਿ ਇਹ ਰੱਬ ਦਾ ਰੂਪ ਨੇ, ਜੋ ਕਹਿੰਦੇ ਆ ਉਹ ਪੂਰਾ ਹੋ ਜਾਂਦਾ, ਕਿਉਂਕਿ ਗਲਤ ਇਹ ਕਹਿੰਦੇ ਹੀ ਨਹੀਂ, ਜੋ ਕਹਿੰਦੇ ਆ ਸੱਚ ਕਹਿੰਦੇ ਆ। ਹਰ ਟਾਈਮ ਸਿਮਰਨ, ਭਜਨ,
हर टाइम रब दी गल, हर टाइम सच ते खड़ना, ईमानदार हर किसी का सोचना, यानी कि किवें दसा तुहानू इन्हां दीआं खूबियां, हर गल विच खूबी, हर गल विच। अज तक मैं इन्हां नूं कदी कह नहीं सकिया, पापा नूं कदी भी मैं बाय फेस नहीं इदां गल कर सकिया, ना ही मेरे च हिम्मत आ उन्हां नाल गल करन दी इदां। ते जे किसी नूं रब दा दर्जा मैं दे सकदा तां पापा नूं, रब तो बाद जे कोई, क्योंकि सब तो पहला हुंदा गुरु, पूर्ण परमेश्वर गुरु हुंदा, उदू बाद जे मैं रब मनना तां पापा नूं, दोनों नूं बराबर ला लो। गुरु दा दर्जा फिर भी उच्चा हुंदा, पर फिर भी मैं पापा नूं उन्हां दे बराबर ला के, क्योंकि जे ये ना साढ़े घर च हुंदे सारे इकट्ठे नहीं रह सकते। हर टाइम समझाना, हर टाइम ठंडे रहना, हर टाइम शांत रहना, कितनियां खूबियां मैं नहीं दस सकता। जेडे उन्हां नूं जानदे आ, इत्थे किन्ने लोग खड़े आ तुहानूं पता ही आ, जेडे उन्हां नूं जानदे आ, जेडे उन्हां नूं समझदे आ, हर टाइम भजन सिमरन, हर टाइम सत्संग, हर टाइम सिमरन। एक टाइम यह जे आया सी, पापा नूं हार्ट अटैक आ गया सी साइलेंट, नहीं पता लग्या। इन्हां नूं मैं लैके गया उत्थे हीरो हार्ट, डॉक्टर कहिंदा साइन कर कि भी 20% है बचणगे, 20% है कहिंदा बचणगे, कोई पक्का नहीं पता है बाहर आणगे भी कि नहीं ऑपरेशन थिएटर चों। उस टाइम इदां सी कि मेरी दुनिया ख़त्म हो गई, भी मेरा कुछ नहीं रहा। मैनू ऐ लगता सी कि मेरा सब कुछ ख़त्म हो गया, सब भुल गया, मैं बिंदु भी भुल गया सी उस टाइम, सारा कुछ भुल गया कि मेरा सारा कुछ ख़त्म हो गया। उहदे इन्ने बोलन वाली कि 20% चांस आ। फिर वो कहिंदे आ कि ताकत हुंदी है सिमरन च, भजन च। उस टाइम मैं सिमरन किया, उस टाइम मेरे सतगुरां ने फिर कॉल भी की, तो फिर दस्या कि नरूला तो अपना टली वांगू टनकदा, तेनू डरन की कोई लोड़ नहीं। तो 22 तो 23 मिनट बाद ऑपरेशन थिएटर तो बाद आ गए, तो मैं पूरे वधिया कैम हुण तक भी ठीक आ। तो इदां ही मेरी उम्र भी इन्हां नू लगे, इदां ही आपदी वधिया जिंदगी कटते रहन। जाना तो है, ये नाशवान संसार है, इतों सारिया ने जाना तो है, पर मैं नहीं चाहता मेरी फैमिली का कोई मैंबर भी पहला जाए, मैं पहला चले जावा, कि मेरे तो बर्दाश्त नहीं होना। पापा का, बिंदु का, मम्मा का, मेरे तो नहीं बर्दाश्त होना कि मैं बड़ा हुआ इमोशनल जहा बंदा। मैं मेरे तो दुकान वाला मुंडा कोई चला जाए, मैनू उदो होल पैन लग जाते, इदा नहीं कि वह चला गया मेरा काम खड़ जू, इदा कि यार इन्ना टाइम मेरे नाल रहा तो वह बंदा चला गया। हुण वारी मम्मी दी, बचपन तो लग के सारा स्कूल टाइम फुल ऐश कराई, सारे ट्रिप घुमाए, मैनू जिथे भी जाना हुंदा सी मम्मी ने पापा नू मनाना हुंदा सी। ते मैं कई बार रूड भी बोल पैना, मैं अज सॉरी मंगदा उन्हां तों, मैं काफ़ी बार उन्हां नू नहीं बोलन दिंदा, मैं रूड बोल दिंदा। ते उन्होंने सारिया विशेज़ पूरिया कीतिया, मैनू कपड़े चाहिए, कपड़ियां नाल कपड़े शू ये वो घूमना फिरना सब उन्होंने सिर ते, क्योंकि पापा नू मनाने वाले तो उही हुंदे सी ना, पापा नू मम्मा मनांदे सी कि इन्हें जाना वा, कोई नहीं जा लैंदा, पता नहीं किवें जादू जुदू करके मना लेंदे सी। नहीं मैं इन्ने ट्रिप नहीं कर सकता सी, जिथे भी जाना चाहिया मम्मा ने मूहरे हो के ते हर टाइम साथ दिता, हर टाइम नाल खड़े आ, वह भी पूरा भजन सिमरन वाले, हर टाइम सत्संग लिखी जाना, वधिया नेचर आ, तां ही सारे जुड़े हुए अज तक। सारे आपदे माँ प्यो की रिस्पैक्ट करया करो, नहीं मेरे वांगू पछताओगे बाद, ठीक है। हुण बारी आंदी अपने राजू की, राजू मेरा छोटा ब्रदर, उहदी फैमिली दी सारिआं दी हुण विच, क्योंकि इंट्रो बड़ी लंबी हो रही है, सारे बोर होवोंगे, तुसीं डांस डूंस भी करना होगा, ते राम लक्ष्मण दी जोड़ी कह सकते हो। कदी अज तक मेरे मूहरे उहदी इन्नी हिम्मत नहीं कि कुछ पुछ भी लवे मैं तो, कदी बोलिया होवे, जो फैसला देता पत्थर ते लकीर, उहने कहना ठीक आ भाजी। ते
ਇਕੱਠਿਆਂ 'ਚ ਬਰਕਤ ਵੀ ਬੜੀ ਪਈ, ਜਿੱਥੋਂ ਅਸੀਂ ਸ਼ੁਰੂ ਹੋਏ ਅਤੇ ਕਿੱਥੇ ਅਸੀਂ ਪਹੁੰਚ ਗਏ ਸਿਰਫ ਇਕੱਠੇ ਹੋਣ ਕਰਕੇ। ਉਹਨੂੰ ਇਹ ਨਹੀਂ ਪਤਾ ਸਾਡੇ ਕੋਲ ਕੀ ਪ੍ਰੋਪਰਟੀ ਆ, ਉਹਨੂੰ ਇਹ ਨਹੀਂ ਪਤਾ ਕਿੰਨਾ ਪੈਸਾ ਕੀ ਨਹੀਂ, ਉਹਨੂੰ ਕੋਈ ਮਤਲਬ ਨਹੀਂ। ਉਹਦਾ ਇੱਕ ਵਰਡ ਹੁੰਦਾ, ਮੇਰੇ ਦੋ ਪਿਓ ਆ, ਇੱਕ ਕਪਿਲ ਭਾਅ ਜੀ ਅਤੇ ਇੱਕ ਪਾਪਾ, ਅਤੇ ਮੈਂ ਵੀ ਕੋਈ ਕਮੀ ਨਹੀਂ ਛੱਡਦਾ ਗਾ। ਜੋ ਦੁਕਾਨ ਦੇ ਹਿੱਤ 'ਚ ਫੈਸਲਾ ਹੁੰਦਾ ਅਤੇ ਘਰ ਦੇ ਹਿੱਤ 'ਚ ਹੁੰਦਾ ਮੈਂ ਉਹੀ ਲੈਂਦਾ। ਮੈਂ ਵੀ ਕਦੀ ਪਰਸਨਲੀ ਆਪਣੇ ਲਈ ਕੋਈ ਉਹੋ ਜਿਹਾ ਨਹੀਂ ਕਿ ਮੇਰਾ ਬੈਨੀਫਿਟ ਵੱਧ ਹੋਵੇ ਉਹਦਾ ਘੱਟ ਹੋਵੇ। ਜੋ ਸਾਰਿਆਂ ਲਈ ਵਧੀਆ ਉਹੀ ਫੈਸਲਾ ਮੈਂ ਲੈਂਦਾ। ਬੜਾ ਠਰੰਮੇ ਵਾਲਾ, ਬੜਾ ਚੁੱਪ ਚੁੱਪ ਰਹਿਣ ਵਾਲਾ, ਬੜਾ ਸ਼ਾਂਤ ਸੁਭਾਅ ਦਾ ਪਾਪਾ ਵਰਗਾ, ਕਿ ਬੋਲਣਾ ਨਹੀਂ, ਬਸ ਮੂਹਰੇ ਨਹੀਂ ਬੋਲਣਾ, ਚੁੱਪ ਰਹਿਣ ਵਾਲਾ। ਅਤੇ ਪੂਜਾ ਨਾਲ ਮੇਰਾ 36 ਦਾ ਅੰਕੜਾ, ਅਤੇ ਜਿੰਨੀ ਜਲਦੀ ਅਸੀਂ ਲੜਦੇ ਹਾਂ ਓਨੀ ਜਲਦੀ ਅਸੀਂ ਮੰਨਦੇ ਹਾਂ। ਇਮੋਸ਼ਨਲ ਇੰਨੀ ਆ, ਪਹਿਲਾਂ ਲੜ ਪਊਗੀ, ਅਸੀਂ ਲੜ ਪਾਂਗੇ ਅਤੇ ਫਿਰ ਪਿੱਟ ਸਿਆਪਾ ਹੀ ਰੋ ਪਿੱਟ ਕੇ ਜੱਫੀ ਪਾ ਕੇ ਪੱਪੀ ਕਰਕੇ ਚਲੋ ਜੀ ਮੰਨ ਗਏ। ਪੂਜਾ ਦਾ ਇਹ ਰੋਲ ਆ, ਪਰ ਰਹਿੰਦੇ ਅਸੀਂ ਇਕੱਠੇ ਹੀ ਹਾਂ, ਚਾਹੇ ਅਸੀਂ ਬੈਸੀਏ ਕਰੀਏ ਜੋ ਮਰਜ਼ੀ, ਰਹਿਣਾ ਇਕੱਠੇ ਹੀ ਹੈ, ਜਾਣਾ ਕਿਤੇ ਨਹੀਂ। ਖੁਸ਼ੀ ਅਤੇ ਸੁਰਬੀ ਚੁਲਬਲੀਆਂ, ਖੁਸ਼ੀ ਤਿੱਖੀ, ਸੁਰਬੀ ਦੇ ਸਿਰ ਸਾਰੀਆਂ ਗੱਲਾਂ ਪਾ ਦੇਣੀਆਂ ਗਲਤ ਕੰਮ ਕਰਕੇ, ਲੜਾਕੀ ਹੈ ਖੁਸ਼ੀ, ਸੁਰਬੀ ਹੈਗੀ ਹੈ ਨਰਮ ਰਾਜੂ ਵਰਗੀ, ਅਤੇ ਸੁਖਮਣੀ ਆਪਣੀ ਮੰਮੀ ਵਰਗੀ, ਪਰ ਸ਼ਾਂਤ ਉਹ ਵੀ ਮਿੰਟਾਂ 'ਚ ਹੋ ਜਾਂਦੀ। ਇੰਟਰੋ ਜ਼ਿਆਦਾ ਲੰਬੀ ਨਹੀਂ ਲੈ ਕੇ ਜਾਂਦੇ ਆਪਾਂ, ਦੀਸ਼ੂ ਮੇਗਾ 'ਤੇ ਆਈਏ। ਮੇਗਾ ਵੀ ਬੜੀ ਪਿਆਰੀ ਬੀਬਾ ਬੱਚੀ, ਘਰ ਦੇ ਵਿੱਚ ਬੜਾ ਸੋਹਣਾ ਐਡਜਸਟ ਹੋਈ ਸਾਡੇ ਆ ਕੇ। ਕਦੀ ਕੋਈ ਲੜਾਈ ਝਗੜਾ ਨਹੀਂ, ਕੋਈ ਉਹਨੂੰ ਦੁਨੀਆ ਨਾਲ ਲੈਣਾ ਦੇਣਾ ਨਹੀਂ, ਉਹਨੇ ਆਪਦਾ ਕੰਮ ਕਰਨਾ, ਮਾਂ ਦੀ ਧੀ ਨੇ ਸਾਰਾ ਕੰਮ ਨਿਬੇੜ ਕੇ 2 ਘੰਟੇ ਆਰਾਮ ਨਾਲ ਘੋੜੇ ਵੇਚ ਕੇ ਸੋਣਾ, ਉਦੋਂ ਉੱਠਣਾ ਫਿਰ ਕੰਮ ਲੱਗ ਜਾਣਾ। ਕੋਈ ਲੜਾਈ ਵੱਲ ਧਿਆਨ ਨਹੀਂ, ਕੁਛ ਨਹੀਂ, ਸਾਡੀ ਫੈਮਿਲੀ ਬੰਨ ਲਈ ਆ ਕੇ ਉਹਨੇ। ਕਦੀ ਮੇਗਾ ਨੂੰ ਮੈਂ ਦੇਖਿਆ ਨਹੀਂ ਲੜਦੇ, ਦੀਸ਼ੂ ਤਾਂ ਹੈ ਹੀ ਗਊ, ਸਾਰਿਆਂ ਨੂੰ ਪਤਾ ਸਾਰਿਆਂ ਦਾ ਗੁੱਸਾ ਕਿਹਦੇ ਕੱਢਣਾ, ਦੀਸ਼ੂ 'ਤੇ। ਮੈਂ ਲੜਿਆ ਕਿਸੇ ਨਾਲ ਹੋਰ ਹੋਵਾਂ, ਗੁੱਸਾ ਕਿਹਦੇ ਕੱਢਣਾ, ਦੀਸ਼ੂ 'ਤੇ। ਅਤੇ ਮਾਂ ਨੇ ਮੈਨੂੰ ਅੱਜ ਤੱਕ ਦੀ ਮੂਹਰੇ ਨਹੀਂ ਬੋਲਿਆ, ਮੈਂ ਪਤਾ ਨਹੀਂ ਬਿਨਾਂ ਗੱਲੋਂ 100 ਵਾਰੀ ਬੋਲਤਾ ਹੋਊ, ਪਰ ਇਹਨੇ ਕਦੀ ਮੂਹਰੇ ਨਹੀਂ ਬੋਲਿਆ। ਤੀਸਰਾ ਬ੍ਰਦਰ ਦੀਸ਼ੂ, ਅਤੇ ਦੀਸ਼ੂ ਦੇ ਬੱਚੇ ਤੁਹਾਨੂੰ ਪਤਾ ਹੀ ਆ, ਜਿਹੜੀ ਛੋਟੀ ਟਟਹਿਣੀ ਆ ਉਹ ਵੱਡੀ ਹੋ ਕੇ ਬਹੁਤ ਤਿੱਖੀ ਬਣੂਗੀ, ਕਿਉਂਕਿ ਸਾਰੇ ਟੱਬਰ 'ਤੇ ਰਾਜ ਕਰਦੀ ਆ, ਸਾਰਿਆਂ ਦੇ ਹੁਕਮ ਚਲਾਉਂਦੀ ਆ। ਮੇਰੇ ਦੇ ਹੁਕਮ ਚਲਾਉਣ ਵਾਲੀ ਵੀ ਅੱਜ ਤੱਕ ਆਈ ਆ ਤਾਂ ਉਹੀ ਆਈ ਆ ਨੰਨੀ, ਅਤੇ ਗੁਰਲੀਨ ਵਿਚਾਰੀ ਡਰਾਕਲ ਜੀ ਪਿਆਰੀ ਜੀ ਡਰ ਜਾਂਦੀ ਆ, ਕੁਛ ਮਾੜਾ ਜਿਹਾ ਉੱਚੀ ਬੋਲ ਦਿਓ ਡਰ ਜਾਂਦੀ ਆ। ਹੁਣ ਵਾਰੀ ਆ ਜੀ ਆਪਣੀ ਸਿਮਰਨ ਦੀ, ਸਿਮਰਨ ਮੋਟੀ ਸਿਮਰਨ ਜਾਂ ਮੈਂ ਇੱਕ ਹੋਰ ਨਾਮ ਲੈਂਦਾ ਹੁੰਦਾ, ਮੋਟੀ ਸਿਮਰਨ ਜਾਂ ਮੈਂ ਕਹਿੰਦਾ ਹੁੰਦਾ, ਉਹ ਸਮਝ ਗਈ ਹੋਊਗੀ ਮੈਂ ਕੀ ਕਹਿਣਾ ਨਾ, ਸਾਰਿਆਂ 'ਚ ਨਹੀਂ ਕਹਿਣਾ ਫਿਰ ਮੇਰੇ ਗਾਲਾਂ ਪੈਣਗੀਆਂ। ਸਿਮਰਨ ਮੋਟੀ ਜਾਂ ਮੈਂ ਕਾਲੀ ਸਿਮਰਨ ਵੀ ਕਹਿੰਦਾ ਹੁੰਦਾ, ਰੰਗ ਥੋੜ੍ਹਾ ਨਾ ਕਣਕ ਬਣਨਾ ਗਿਆ, ਇਹ ਤਾਂ ਕਾਲਾ ਹੀ ਆ, ਕਣਕ ਬਣਨਾ ਕਹਿ ਕੇ ਉਹਨੂੰ ਥੋੜ੍ਹਾ ਖੁਸ਼ ਕਰ ਰਹੇ ਹਾਂ ਆਪਾਂ। ਅਤੇ ਸਾਡੀ ਲਾਈਫ 'ਚ ਉਹਨੂੰ ਆਇਆਂ ਨੂੰ ਵੀ ਨਰੂਲਾ ਫੈਮਿਲੀ ਦੀ ਇੱਕ ਅੰਗ ਆ, ਉਹ ਨਰੂਲਾ ਫੈਮਿਲੀ ਦੀ ਇੱਕ, ਇਸ ਟਾਈਮ ਸਮਝ ਲਓ ਕਿ ਜੇ ਅਸੀਂ 16 ਜਣੇ ਰਹਿੰਦੇ ਤਾਂ 17ਵੀਂ ਉਹ ਵੀ ਨਾਲ ਸਾਡੇ ਆ। ਬੜੀ ਇਨੋਸੈਂਟ ਜੀ, ਪਿਆਰੀ ਜੀ, ਆਪਣੀ ਉਮਰ ਤੋਂ ਬਹੁਤ ਵੱਡੀ ਹੋ ਚੁੱਕੀ ਆ ਉਹ, ਯਾਨੀ ਕਿ ਹੈ ਤਾਂ ਛੋਟੀ 19-20 ਸਾਲ ਦੀ, ਬਟ ਦਿਮਾਗੋਂ ਉਹ ਘੱਟੋ ਘੱਟ 25 ਸਾਲ ਦੀ ਹੈ, 24 ਸਾਲ ਦੀ। ਕਿਸੇ ਨਾਲ ਕਿਵੇਂ ਵਰਤਣਾ, ਕੋਈ ਗਰਜ ਨਹੀਂ ਉਹਨੂੰ, ਕੋਈ ਪੈਸਾ ਨਹੀਂ ਚਾਹੀਦਾ, ਕੋਈ ਉਹਨੇ ਫਾਇਦਾ ਨਹੀਂ ਚੱਕਣਾ ਤੁਹਾਡੇ ਤੋਂ, ਬਸ ਉਹਨੂੰ ਇੱਕ ਰਿਲੇਸ਼ਨ ਚਾਹੀਦਾ ਕਿ ਮੈਂ ਇਹ ਫੈਮਿਲੀ ਦੀ ਇੱਕ, ਇਹ ਫੈਮਿਲੀ ਦਾ ਹਿੱਸਾ ਮੈਂ। ਵੀ ਬੜੇ ਪਿਆਰ ਨਾਲ ਸਾਡੇ ਸਾਰਿਆਂ ਨਾਲ, ਹਰ ਕਿਸੇ ਨੂੰ ਸਮਝਦੀ ਆ। ਸੈਮਰੀਤ ਦੀ ਵੀ ਜਾਨ ਆ, ਬਿੰਦੂ ਦੀ ਤਾਂ ਹੈ ਹੀ, ਉਹ ਪੂਰੀ ਜਾਨ ਦੀ ਜਾਨ। ਅਤੇ ਮੇਰੀ ਜਿਹੜੀ ਗੋਰੀ ਸਿਮਰਨ ਆ, ਉਹਦੀ ਵੀ ਉਹਦੇ ਨਾਲ ਅਟੈਚਮੈਂਟ ਇੰਨੀ ਜ਼ਿਆਦਾ ਵਾ, ਲੜਨਾ ਵੀ ਉਹਦੇ ਨਾਲ ਆ ਅਤੇ ਉਹਨੇ ਰਹਿਣਾ ਵੀ ਉਹਦੇ ਨਾਲ ਆ। ਲਓ ਜੀ ਹੁਣ ਬਿੰਦੂ ਜੀ ਵੀ ਆ ਗਏ ਆਪਣੇ ਵਿੱਚ, ਹੁਣ ਇਹ ਤੁਹਾਨੂੰ ਜ਼ਿਆਦਾ ਤਾਂ ਨਹੀਂ ਇਹ ਬੋਲ ਸਕਦੀ, ਮੈਨੂੰ ਪਤਾ ਹੈ ਬੜਾ ਘੱਟ ਕੈਮਰੇ 'ਤੇ ਆ ਕੇ ਰਾਜੀ ਆ, ਮੈਂ ਉੱਥੇ ਦਿੱਲੀ ਇੰਟਰਵਿਊਜ਼ ਵਗੈਰਾ ਵੀ ਦਿੰਦਾ ਤਾਂ ਇਹ ਮੂਹਰੇ ਨਹੀਂ ਆਉਂਦੀ, ਲੁਕਦੀ ਫਿਰਦੀ ਹੁੰਦੀ, ਅੱਜ ਅਸੀਂ ਧੱਕੇ ਨਾਲ ਲੈ ਕੇ ਆਏ ਹਾਂ। ਅਤੇ ਹੁਣੇ ਤੁਹਾਨੂੰ ਥੋੜ੍ਹਾ ਜਿਹਾ ਜਿੰਨਾ ਕੁ ਦੱਸ ਸਕਦੀ ਆ, ਹੁਣ ਦੱਸੋ ਸੈਮਰੀਤ ਬਾਰੇ, ਦੱਸੋ ਜੀ ਤੁਸੀਂ ਇੱਧਰ। ਪਹਿਲਾਂ ਤਾਂ ਮੈਨੀ ਕੋਂਗਰੈਚੁਲੇਸ਼ਨ ਮੇਰੇ ਬੱਚੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਵਿਆਹ ਨੂੰ 2 ਸਾਲ ਹੋ ਚੱਲਿਆ ਅੱਜ, 2 ਸਾਲ ਹੋ ਗਏ ਆ ਸਮਰੀਤ ਨੂੰ ਅਤੇ ਰੀਤ ਨੂੰ ਮੈਰਿਜ ਹੋਈ ਨੂੰ, ਬਟ ਸਾਨੂੰ ਲੱਗਦਾ ਨਹੀਂ ਕਿ 2 ਸਾਲ ਹੋ ਚੱਲੇ ਆ। ਇੰਨਾ ਇਹਨਾਂ ਨੇ ਬੱਚਿਆਂ ਨੇ ਮੈਨੂੰ ਪਿਆਰ ਦਿੱਤਾ, ਮੈਂ ਕਹਿੰਦੀ ਹਾਂ ਕਿ ਮੈਨੂੰ ਲੱਗਦਾ ਹੀ ਨਹੀਂ ਗਾ ਕਿ ਮੈਂ ਰੀਤ ਨੂੰ ਵਿਆਹ ਕੇ ਲਿਆਈ ਹਾਂ, ਉਹ ਮੈਨੂੰ ਮਤਲਬ ਕਿ ਮੇਰੀ ਧੀਆ ਵਰਗੀ ਆ, ਉਹ ਮੈਨੂੰ ਕਦੇ ਲੱਗਿਆ ਹੀ ਨਹੀਂ ਕਿ ਉਹ ਮੇਰੀ ਨੂੰਹ ਹੈਗੀ ਆ।
बिल्कुल कदे भी नहीं लगे ना ही उन्हें कदे फील होन दिता कि वह मेरी नूह आ। ये भी बहुत ज्यादा प्यार करते हैं दोनों बच्चों दोनों की तीन बच्चों सिमरन समरीत रीत सिमरन। हाँ सिमरन दूजी वड्डी सिमरन सानू लगता ही नहीं हुंदा कि असी मतलब कदे बच्चों च फर्क लग्या। सानू बहुत प्यार करते बच्चे भी मैनू बहुत प्यार करते हैं किसी किसी टाइम तो है मेरे तो जैलसी भी कर लग जाते कि तू बच्चों बहुत ज़्यादा प्यार कर दी नहीं नहीं मैं इन्हों का भी रख दी हाँ बच्चों का भी रख दी हाँ ज्यादा रख दी नहीं नहीं मतलब बच्चे देख लो जी हम तुम पता कि बच्चे ਤੁਸੀਂ ਤਾਂ ਹੁਣ ਕੁਕਿੰਗ ਦਾ ਵੀ ਤੁਹਾਨੂੰ ਸਾਰਾ ਕੁਛ ਆਉਣ ਲੱਗ ਗਿਆ ਬੱਚਿਆਂ ਨੂੰ ਮੈਨੂੰ ਬਣਾ ਕੇ ਦੇਣਾ ਪੈਂਦਾ ਹੁੰਦਾ ਤਾਂ ਇਹਨਾਂ ਨੂੰ ਲੱਗਦਾ ਹੁੰਦਾ ਕਿ ਉਹ ਅੱਧੀ ਰਾਤ ਨੂੰ ਵੀ ਕਹਿ ਦੇਣ ਮੰਮਾ ਕੁਛ ਖਾਣਾ ਅਤੇ ਮੈਂ ਫਟਾਫਟ ਭੱਜ ਕੇ ਜਾ ਕੇ ਬਣਾ ਦਿੰਦੀ ਹਾਂ ਜਦੋਂ ਕਿਤੇ ਰਾਤ ਨੂੰ ਇਹ ਕਹਿ ਦੇਣ ਮੇਰਾ ਭੁੱਖ ਲੱਗੀ ਤਾਂ ਮੈਂ ਕਹੂੰਗੀ ਕੋਈ ਨਹੀਂ ਜਾ ਕੇ ਬਣਾ ਲਓ ਮੈਨੂੰ ਪਤਾ ਇਹ ਬਣਾ ਸਕਦੇ ਆ ਬੱਚੇ ਬਣਾ ਨਹੀਂ ਸਕਦੇ ਮੈਨੂੰ ਐਂ ਹੁੰਦਾ ਕਿ ਮੈਂ ਉਹਨਾਂ ਨੂੰ ਖਵਾ ਦੇਵਾਂ ਚੰਗੀ ਤਰ੍ਹਾਂ ਰਜਾ ਦਾਂ ਥੋੜ੍ਹਾ ਹੁੰਦਾ ਹੀ ਆ ਹੈ ਨਾ ਬੱਚਿਆਂ ਦਾ ਤਾਂ ਮਾਂ ਦਾ ਦਿਲ ਤੁਹਾਨੂੰ ਪਤਾ ਹੀ ਆ ਜਿਹੜੀਆਂ ਇੱਥੇ ਮਾਵਾਂ ਹੈਗੀਆਂ ਉਹਨਾਂ ਨੂੰ ਪਤਾ ਹੀ ਆ ਕਿ ਬੱਚਿਆਂ ਲਈ ਮਾਵਾਂ ਕੀ ਕੁਛ ਕਰ ਜਾਂਦੀਆਂ ਠੀਕ ਹੈ ਨਾ ਬਾਕੀ ਰੀਤ ਰੀਤ ਨੇ ਜਦੋਂ ਸਮਰੀਤ ਦਾ ਰਿਸ਼ਤਾ ਹੋਇਆ ਸੀ ਨਾ ਇੱਕ ਵਾਰੀ ਰੋਕ ਹੋਈ ਸੀ ਅਸੀਂ ਕਰਦੇ ਹਾਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਅਤੇ ਉਹ ਹੈਗੀ ਹੈ ਸਿੱਖ ਫੈਮਿਲੀ ਤੋਂ ਅਤੇ ਮੈਨੂੰ ਨਾ ਬੜਾ ਡਰ ਲੱਗਦਾ ਹੁੰਦਾ ਸੀਗਾ ਕਿ ਰੀਤ ਪਤਾ ਨਹੀਂ ਐਡਜਸਟ ਕਰ ਪਾਊਗੀ ਕਿ ਨਹੀਂ ਕਰ ਪਾਊਗੀ ਪਰ ਉਹਨੇ ਮੇਰੀ ਸਾਰੀ ਮਤਲਬ ਟੈਨਸ਼ਨ ਦੂਰ ਕਰਤੀ ਜਦੋਂ ਇਸ ਘਰ 'ਚ ਆਈ ਉਹਨੇ ਫੀਲ ਹੀ ਨਹੀਂ ਹੋਣ ਦਿੱਤਾ ਕਦੇ ਕਿ ਉਹ ਮਤਲਬ ਜੁਆਇੰਟ ਫੈਮਿਲੀ 'ਚੋਂ ਨਹੀਂ ਆਏਗੀ ਸਾਡੀ ਹੈਗੀ ਇੱਧਰ ਜੁਆਇੰਟ ਫੈਮਿਲੀ ਉਹਨੇ ਸਾਰਿਆਂ ਨੂੰ ਇੰਨਾ ਪਿਆਰ ਦਿੱਤਾ ਪਿਆਰ ਦਿੱਤਾ ਵੀ ਅਤੇ ਲਿਆ ਵੀ ਬਹੁਤ ਜ਼ਿਆਦਾ ਹਾਂ ਲਿਆ ਵੀ ਬਹੁਤ ਜ਼ਿਆਦਾ ਅਤੇ ਦਿੱਤਾ ਵੀ ਬਹੁਤ ਜ਼ਿਆਦਾ ਮਤਲਬ ਕਿ ਸਮਰੀਤ ਆ ਉਹ ਵੀ ਉਹਨੂੰ ਬਹੁਤ ਪਿਆਰ ਕਰਦਾ ਉਹ ਸਮਰੀਤ ਨੂੰ ਬਹੁਤ ਪਿਆਰ ਕਰਦੀ ਟੱਚ ਵੁੱਡ ਕਦੇ ਇਹਨਾਂ ਦੇ ਪਿਆਰ ਨੂੰ ਨਜ਼ਰ ਨਾ ਲੱਗੇ ਮੈਂ ਰੱਬ ਅੱਗੇ ਇਹੀ ਦੁਆ ਕਰੂੰਗੀ ਕਿ ਇਹਨਾਂ ਦਾ ਪਿਆਰ ਹਮੇਸ਼ਾ ਇੱਦਾਂ ਬਣਿਆ ਰਹੇ ਅਤੇ ਕਦੇ ਨਜ਼ਰ ਵੀ ਨਾ ਲੱਗੇ ਇਹਨਾਂ ਦੇ ਪਿਆਰ ਨੂੰ ਸਾਡਾ ਤਾਂ ਹੈਗਾ ਹੀ ਹੈਗਾ ਮੇਰੇ ਹਸਬੈਂਡ ਕਪਿਲ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੈਂ ਨਾ ਬਿਆਨ ਵੀ ਨਹੀਂ ਕਰ ਸਕਦੀ ਕਿ ਇੰਨਾ ਜ਼ਿਆਦਾ ਪਿਆਰ ਕਰਦੇ ਆ ਵੀ ਹੁਣ ਤੁਸੀਂ ਜਿਹੜੇ ਮੇਰੇ ਰਿਲੇਟਿਵਸ ਆ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਕਪਿਲ ਮੈਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਕਿ ਸਭ ਨੂੰ ਦਿਖਦਾ ਵਾ ਅਸੀਂ ਨਾ ਜਿਹੜਾ ਪਹਿਲਾਂ ਇੰਟਰਵਿਊ ਕੀਤਾ ਸੀ ਮੇਰਾ ਮੈਂ ਇਕੱਲੇ ਨਹੀਂ ਕੀਤਾ ਸੀ ਦਰਵਾਜ਼ਾ ਲਾ ਕੇ ਕਿਸੇ ਨੂੰ ਨਹੀਂ ਬੁਲਾਇਆ ਸੀ ਮੈਂ ਨਾ ਮੈਂ ਸਮਾਂ ਦੀ ਕਿਹਾ ਕਿ ਮੈਨੂੰ ਨਾਲ ਲੈ ਚੱਲੋ ਕਿ ਮੈਂ ਤੁਹਾਡੇ ਕੋਲ ਬੈਠ ਕੇ ਹਨਾ ਵੀ ਮੇਰੇ ਬੋਲਿਆ ਨਹੀਂ ਜਾਣਾ ਹਾਂ ਵੀ ਇਹ ਕਹਿੰਦੇ ਨਹੀਂ ਮੈਂ ਤੇਰੇ ਸਾਹਮਣੇ ਨਹੀਂ ਬੋਲਿਆ ਜਾਣਾ ਅਤੇ ਮੈਂ ਕਹਿੰਦੀ ਸੀ ਕਿ ਮੇਰੇ ਤੋਂ ਇਕੱਲੀ ਤੋਂ ਨਹੀਂ ਬੋਲਿਆ ਜਾਣਾ ਫਿਰ ਕਹਿੰਦੇ ਮੈਂ ਤੇਰੇ ਕੋਲ ਬੈਠ ਜੂੰਗਾ ਵੀ ਮੈਂ ਸ਼ੁਰੂ ਕਰਦਾ ਤੂੰ ਅੱਗੋਂ ਬੋਲਦੀ ਇਹ ਮੈਨੂੰ ਕੈਮਰਾ ਫੇਸ ਕਰਨਾ ਬਹੁਤ ਔਖਾ ਲੱਗਦਾ ਵਾ ਅਤੇ ਹੁਣ ਬਹੁਤ ਹੋ ਗਿਆ ਹੈ ਨਾ ਮੈਂ ਸਾਰਿਆਂ ਨੂੰ ਕੁਛ ਕੁ ਲੋਕਾਂ ਨੂੰ ਬੋਰ ਵੀ ਕੀਤਾ ਹੋਊ ਅਤੇ ਇੰਟਰੋ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਮੇਰੇ ਖਿਆਲ ਸਾਰੀ ਫੈਮਿਲੀ ਕਵਰ ਹੋ ਗਈ ਜੇ ਕਿਸੇ ਬਾਰੇ ਕੁਝ ਦੱਸਣਾ ਰਹਿ ਗਿਆ ਹੋਵੇ ਤਾਂ ਸੋਰੀ ਸਾਰੇ ਹੁਣ ਇੰਜੋਏ ਕਰੋ ਖਾਓ ਪੀਓ ਅਤੇ ਇੱਕ ਖਾਓ ਪੀਓ ਤੋਂ ਯਾਦ ਆਇਆ ਖਾਣ ਦੇ ਨਾਮ 'ਤੇ ਇੱਕ ਗੱਲ ਯਾਦ ਰੱਖੀਓ ਆਪਾਂ ਜਿਹੜਾ ਇਹ ਅੰਨ ਖਾ ਰਹੇ ਹਾਂ ਜਿਹੜਾ ਕੁਛ ਆਪਾਂ ਖਾ ਰਹੇ ਹਾਂ ਇਹ ਕਿਸਾਨਾਂ ਦਾ ਦਿੱਤਾ ਖਾ ਰਹੇ ਹਾਂ ਜਿੰਨੇ ਵੀ ਲੋਕ ਇੱਥੇ ਖੜ੍ਹੇ ਹੋ ਤੁਸੀਂ ਜਿੰਨੇ ਵੀ ਲੋਕ ਆ ਰਹੇ ਹੋ ਜੋ ਆਰਟਿਸਟ ਖੜ੍ਹੇ ਆ ਇੱਥੇ ਜੋ ਸਿੰਗਰ ਖੜ੍ਹੇ ਆ ਜੋ ਮੇਰੇ ਭਰਾ ਖੜ੍ਹੇ ਆ ਇੱਕ ਜ਼ਰੂਰ ਧਿਆਨ ਰੱਖੀਓ ਆਪਾਂ ਕਿਸਾਨਾਂ ਦਾ ਦਿੱਤਾ ਖਾ ਰਹੇ ਹਾਂ ਕਿਸਾਨ ਜਿਹੜੇ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਆਪਣੇ ਲਈ ਭੋਜਨ ਪੈਦਾ ਕਰਦੇ ਆ ਅਤੇ ਉਹਨਾਂ ਦਾ ਜ਼ਰੂਰ ਖਿਆਲ ਰੱਖਿਓ ਅੱਜ ਕੱਲ੍ਹ ਕਿਸਾਨੀ ਸੰਘਰਸ਼ ਚੱਲ ਰਿਹਾ ਵਾ ਜ਼ਰੂਰ ਉਹਨਾਂ ਦਾ ਖਿਆਲ ਰੱਖਿਓ ਜਿੰਨੀ ਹੈਲਪ ਕਰ ਸਕਦੇ ਹੋ ਉਹਨਾਂ ਦੀ ਕਰੋ ਉਹਨਾਂ ਨੂੰ ਉੱਥੇ ਦਿੱਲੀ ਪਾਣੀ ਪਹੁੰਚਦਾ ਕਰੋ ਮੱਛਰਦਾਨੀਆਂ ਪਹੁੰਚਦੀਆਂ ਕਰੋ ਸਾਬਣ ਪਹੁੰਚਦਾ ਕਰੋ ਪੇਸਟ ਪਹੁੰਚਦਾ ਕਰੋ ਉਹਨਾਂ ਦੀ ਹੈਲਪ ਕਰੋ ਨਹੀਂ ਕੁਛ ਕਰ ਸਕਦੇ ਆਪਣੀ ਦੁਕਾਨ 'ਤੇ ਇੱਕ ਪੋਸਟਰ ਉਹਨਾਂ ਦੇ ਹੱਕ ਵਿੱਚ ਲਾਓ ਆਪਣੇ ਕੋਠੇ ਦੀ ਛੱਤ 'ਤੇ ਉਹਨਾਂ ਦੇ ਹੱਕ ਵਿੱਚ ਇੱਕ ਝੰਡਾ ਲਾਓ ਗੌਰਮੈਂਟ ਦੇ ਕੰਨ ਖੁੱਲ੍ਹਣ 'ਤੇ ਵਿਚਾਰਿਆਂ ਨੂੰ ਕੋਈ ਫਾਇਦਾ ਹੋਵੇ ਇੱਥੇ ਗੱਲ ਕਰਨੀ ਤਾਂ ਬਣਦੀ ਸੀ ਖਾਓ ਪੀਓ 'ਤੇ ਹੋ ਗਿਆ ਵੀ ਆਪਾਂ ਖਾਈਏ ਪੀਏ ਸਬਜ਼ੀ ਦੁੱਧ ਰੋਟੀ ਬ੍ਰੈਡ ਪੀਜ਼ਾ ਮਨਚੂਰੀਅਮ ਕ੍ਰਿਸਪੀ ਵੈੱਜ ਜੋ ਆਪਾਂ ਖਾ ਰਹੇ ਹਾਂ ਇੱਥੇ ਸੈਲਡ ਇਹ ਕਿਸਾਨਾਂ ਦਾ ਦਿੱਤਾ ਮਿਲਿਆ ਆਪਾਂ ਨੂੰ ਇਹਨਾਂ ਨੂੰ ਭੁੱਲਿਓ ਨਾ ਸਾਰਾ ਫੰਕਸ਼ਨ ਮੇਰਾ ਭੁੱਲ ਜਿਓ ਚਾਹੇ ਬਟ ਕਿਸਾਨਾਂ ਨੂੰ ਯਾਦ ਰੱਖਿਓ ਇਹਨਾਂ ਦੇ ਨਾਂ 'ਤੇ ਜ਼ਰੂਰ ਤੁਸੀਂ ਕੁਛ ਦਸਵੰਧ ਕੱਢ ਕੇ ਇਹਨਾਂ ਦੀ ਹੈਲਪ ਕਰੋ ਕਿਉਂਕਿ ਸਾਰੀ ਉਮਰ ਆਪਾਂ ਇਹਨਾਂ ਤੋਂ ਹੀ ਖਾਣਾ ਜੀ ਅਤੇ ਇੰਨਾ ਸਾਰਾ ਕੁਛ ਕਹਿੰਦਾ ਹੋਇਆ ਬਹੁਤ ਤੁਹਾਡਾ ਟਾਈਮ ਵੇਸਟ ਕਰਤਾ ਮੈਂ ਅਤੇ ਜੇ ਕੁਛ ਗਲਤ ਕਿਸੇ ਬਾਰੇ ਕਿਹਾ ਗਿਆ ਹੋਵੇ ਤਾਂ ਮਾਫ਼ੀ ਸਾਰੇ ਇੰਜੋਏ ਕਰੋ ਡਾਂਸ ਕਰੋ ਨੱਚੋ ਟੱਪੋ ਸਤਨਾਮ।